सत श्री अकाल भाई सारयानू। अज तरीक हो गई, तरीक किन्नी हुई पता दस, चार नहीं होगी, तरीक सुख ना सानू दोहां नहीं पता। अज छुट्टी भी है देवी भाई, 3 मई है, अज 3 मई आ। अज असी चले आ रैंकपो तो गैंगटॉक वाले नू। गैंगटॉक इथो 40 किलोमीटर दूर आ, चढ़ाई वाला काम होना पूरा करना। तो जिहड़े घरे रहे सीगे इत्थे इन्हां माता हुणां ने रोटी पकाई आ, आलू ते नाल सब्जी, दूजा दो दो रोटियां खा के ते फिर चलदे आ गांह नू। ठीक है भाई देव, ओके आ। कल आपां इस पासिओं आए सीगे, ओह बॉर्डर इहदा सिक्किम दा, ते हुण आपां चले गैंगटॉक वल। आ इत्थे बाजार दे विच बहुत सारियां टैक्सियां खड़दियां जिहड़ियां रैंकपो तों पानी टंकी वल जांदियां नेपाल वल जां गैंगटॉक वल ते होर सारे सिक्किम दे विच। इधर कहते भी नौजवान सवेरे सवेरे शॉपिंग कर रहा है बाई, हुणी साइकिल दे विच रखण लई बोतल लैंदे आ। बोतल दे विच मुंडा चिया सीड भौं के पानी दे विच उह पींदा। अजकल फिटनेस वल वड्डे पद्धर दे नौजवान दा ख्याल है। दस गया काम, नहीं दसिया, रखो 500 रुपया मंग लिया उन्हें। अज आप अपने सफर की अगली स्टेट पछमी बंगाल तो बाद सिक्किम के सफर करांगे। कल आप अथने सिक्किम के दाखिल हो गए सी। तो आ जिहड़ा शहर है इहदा नाम दस्सिया ही है थोनू, रैंकपो है। वड्डा शहर आ पूरा, मतलब इत्थे बैंकां डोमिनो पीजे अर्गे ते होर सारा कुछ हैगा। बाकी इत्थे जिहड़ा सिक्किम दे विच नॉर्थ ईस्ट विच सारियां किते आ टैक्सियां चलदियां हुंदियां ने, टाटा सूमो होणी उही इत्थे आ। जिन्ने भी सिक्किम दे शहर आ सारे किते सवारियां नूं इह ढोंदियां ने। ते हुण आपां चलदे आ अगले सफर वल। रैंकपो तो तैयार पर तैयार आ मुंडे, किवें हो भाई? हाँ, जिमें जिमें आप गैंगटॉक वाल आवे चढ़ा, चढ़ाई चढ़ी जावे त्यों त्यों आप घट तापमान के पहुँचा ठंड के। जो तो रैंकपो तो चले हाँ तो रिंगन वाला काम ही है पूरा, चढ़ाई वाहवा। तो इतने एक मोड़ से भगवान शिवजी होना की मूर्ति बनी हुई है पहाड़ नूं वढ़ के, तो यहोजे पहाड़ इतों के सोहना माहौल आ। तो आ इतने कैफे बनया हुआ, इधर दरिया नाल वगदा इहदे कैफे दे, ते दरिया दे नाल नाल क्रैशर लगे हुए आ, सड़कां दा काम चली जांदा, बजरी बुजरी ढोई जांदे आ। ना वीरे मैं नहीं पींदा, पियो तुसीं। इह दरिया दे कंढे बहि के आ चाह पीण लगे आ। चाह तां आपणे कोल हुंदी आ, खैर इत्थे पीण दा कारण एक बहाना निक्का जा, इन्हां तों वाईफाई लै के सारा हुणां दीआं वीडियो चढ़ा रहे हैं। ठीक है भाई, वीडियो फिर भी हथ खड़े करके कहिंदे नहीं चढ़दे, कदे कदे ना वीडियो दे विच समस्या बन जांदी है देव, अड़ जांदा काम। हुण आपां सिंगथम वल वधी जांदे आ। सिंगथम इत्थों 7-8 किलोमीटर दूर आ, ते इहो जिहा माहौल आ इत्थे। हरेक सूबा आपदे टूरिज़म नूं अगे उत्ते रखदा, जिमें अमिताभ बच्चन गुजरात टूरिज़म की गल करता हुंदा, जां होर सूबे दे टूरिज़म दे बोर्ड बार जी पूरे लगे हुंदे आ। इस गलों अपना पंजाब थोड़ा जिहा फाड़ी आ। सिक्किम वेयर नेचर समाइल्स, इधर फौज दीआं गड्डियां जा रहीआं, चीन का बार्डर पै जांदा गांह जाके, गैंगटॉक तो वाहवा अगे जाके गुरडांग मार दे इलाके दे विच ऐ जांदे आ। इसे बोर्ड के उत्ते सिक्किम का नक्शा बनया होया, लिखा यू आर हेयर, आप इतने खड़े रैंकपो। ये उत्ते इधरले पासे गैंगटॉक आ, फिर नाथूला, आप उधर भी जावे तो हाँ चुंगथंग उत्थे गुरद्वारा साहब आ पहले पातशाह की याद के, चढ़ के आ गुरडांग मार का इलाका आ। एक मिनट, ये जे आप इतें भी जावे, इतने भी इतिहासक गुरद्वारा, तो वह गुरद्वरे का हुण रौला भी पिया होया। तो एक पासे आपां दिसी जांदा युकसम, इत्थे भी जावांगे। तो नाल इहदे इक सज्जे पास खब्बे पासे नेपाल आ, सज्जे पासे भूटान आ। नौजवान चिया सीड पींदा है, फाइबर हुंदी आ कहिंदे इहदे च, जैल बण गई भाई पानी तो जैल बन जांदी है।
ਇਹ ਪਾਣੀ ਪੀਤਾ ਵੱਧ ਜਾਂਦਾ ਚੱਬਣਾ ਪੈਂਦਾ ਪਾਣੀ ਨੂੰ ਪੀਤਾ ਵੱਧ ਜਾਂਦਾ ਵਧੀਆ ਤੇ ਆਹ ਸਿੱਕਮ ਦੇ ਸੋਹਣੇ ਪਹਾੜ ਸਿੰਘਤਮ ਆਪਣੇ ਤੋਂ 5 ਕਿਲੋਮੀਟਰ ਦੂਰ ਰਹਿ ਗਿਆ ਹੁਣ ਆਪਾਂ ਸਿੰਘਤਮ ਵੱਲ ਜਾਈ ਜਾਂਦੇ ਹਾਂ ਟ੍ਰੈਫਿਕ ਨੇ ਮਾਰਤੇ ਆ ਰੋਡਾਂ ਤੇ ਜਦੋਂ ਗੈਂਗਟੋਕ ਟੱਪ ਗਏ ਨਾ ਦੇਵ ਉਦੋਂ ਬਾਅਦ ਘਟੂਗਾ ਆਹ ਭੀੜ ਭੜੱਕਾ ਉਦੋਂ ਬਾਅਦ ਟ੍ਰੈਫਿਕ ਵੰਡਿਆ ਜਾਂਦਾ ਵੰਡਿਆ ਕੀ ਜਾਂਦੇ ਹੀ ਲੋਕ ਗੈਂਗਟੋਕ ਵਾਲਾ ਇੱਥੋਂ ਪੱਥਰ ਡਿੱਗਣ ਵਾਲਾ ਜ਼ੋਨ ਆ ਪਹਾੜ ਖਿਸਕਿਆ ਹੋਇਆ ਤਾਂ ਕਰਕੇ ਹੌਲੀ ਹੌਲੀ ਇੱਥੋਂ ਟਪਾਈ ਵੀ ਜਾਂਦੇ ਤੇ ਉਹ ਪੁਲੀ ਬਣੀ ਜਾਂਦੀ ਆ ਇਹੋ ਜਿਹਾ ਮਾਹੌਲ ਆ ਤੇ ਆਪਾਂ ਸਿੰਘਤਮ ਪਹੁੰਚਣ ਵਾਲੇ ਹਾਂ ਆ ਸਾਹਮਣੇ ਇੱਕ ਸੁਰੰਗ ਆ ਸੁਰੰਗ ਦਾ ਨਾਮ ਆ ਬਰਦੰਗ ਬਰਦੰਗ ਟਨਲ ਛੋਟੀ ਜੀ ਆ ਇਹ ਟੱਪਾਂਗੇ ਹੁਣ ਚੀਕ ਵੱਜਦੀ ਇੱਥੇ ਟਰੱਕਾਂ ਦੀ ਤੇ ਇੱਧਰ ਦੂਜੇ ਪਾਸੇ ਦਰਿਆ ਦਾ ਪੂਰਾ ਘਰੋਲਾ ਪਈ ਜਾਂਦਾ ਜਿਹੜੀ ਥਾਂ ਤੋਂ ਹੁਣ ਆਪਾਂ ਲੰਘੀ ਜਾਂਦੇ ਹਾਂ ਇਹ ਜਗ੍ਹਾ ਦਾ ਨਾਮ ਆ ਸਿੰਘਤਮ ਸਿੰਘਤਮ ਸ਼ਹਿਰ ਆ ਇਹ ਵਾਹਵਾ ਵੱਡਾ ਇਦੋਂ ਬਾਅਦ ਆਊਗਾ ਰਾਣੀ ਪੂਲ ਤੇ ਰਾਣੀ ਪੂਲ ਤੋਂ ਅੱਗੇ ਗੈਂਗਟੋਕ 10 ਕਿਲੋਮੀਟਰ ਰਹਿ ਜਾਣਾ ਇੱਥੋਂ ਗੈਂਗਟੋਕ ਹੈਗਾ 27 ਕਿਲੋਮੀਟਰ ਹੁਣ ਆਪਾਂ ਸਿੰਘਤਮ ਤੋਂ ਬਾਰ ਬਾਰ ਖੜੇ ਹਾਂ ਤੇ ਪੈਟਰੋਲ ਪੰਪ ਆ ਇੱਥੇ ਸਿੱਕਮ ਦੇ ਵਿੱਚ ਇਹਨਾਂ ਬੋਤਲਾਂ ਤੇ ਪਾਬੰਦੀ ਆ ਕੋਈ ਇਹ ਬੋਤਲ ਵਰਤਦਾ ਨਹੀਂ ਜੇ ਪੀਣ ਵਾਲਾ ਪਾਣੀ ਵੀ ਚਾਹੀਦਾ ਤਾਂ ਗਲਾਸ ਦਿੰਦੇ ਆ ਤੇ ਉਹ ਗਲਾਸ ਪਾਣੀ ਪੀ ਕੇ ਨਾਲ ਦੀ ਨਾਲ ਉੱਥੇ ਦੁਕਾਨ ਤੇ ਰੱਖਣਾ ਹੁੰਦਾ ਹੁਣ ਪੈਟਰੋਲ ਪੰਪ ਤੇ ਆ ਪੰਪ ਲੱਗਿਆ ਹੋਇਆ ਉੱਥੋਂ ਪਾਣੀ ਭਰ ਕੇ ਬੋਤਲਾਂ ਨਾਲ ਰੱਖਾਂਗੇ ਤੇ ਹੁਣ ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਹੋਰ ਵੀ ਲੋੜ ਆ ਨਿੱਕਾ ਮੋਟਾ ਸਮਾਨ ਆ ਸਾਈਕਲਾਂ ਦੇ ਮੂਹਰਲੇ ਬੈਗਾਂ 'ਚ ਪਾਇਆ ਹੁੰਦਾ ਇੱਥੋਂ ਕੱਢ ਕੇ ਵਰਤ ਲਈਦਾ ਇਹ ਆਹੋ ਸਮਾਨਾ ਚੀਆ ਸੀਡਸ ਇਹ ਐਸਲੂ ਟਾਈਮ ਊਕ ਜੀ ਲਾ ਕੇ ਬੋਤਲ 'ਚ ਪਾ ਲਈਦੇ ਆ ਇਹ ਜਦੋਂ ਖੁਰਜਾ ਖਾਣੇ ਵਾਲਾ ਹੈ ਪੋਲੇ 'ਚ ਹੋ ਜਾਂਦੇ ਜਦੋਂ ਉਦੋਂ ਬਾਅਦ ਸਵਾਦ ਲੱਗਦੇ ਆ ਇਹ ਜਿਹੜੇ ਹੁਣ ਭਿਉਂਤੇ ਹੱਥ ਨੇ ਬਰਤਨ ਵਾਲੇ ਹੋਣਗੇ ਉਹ ਜਿਹੜਾ ਵਿਚਾਲੇ ਖੜਾ ਬਾਈ ਇਹ ਹਰਿਆਣੇ ਤੋਂ ਹੈ ਤੋਂ ਜੋ ਰਾਜਸਥਾਨ ਤੋਂ ਅਤੇ ਕੀ ਦਿੱਤਾ ਦੇਬੇ ਬਾਈ ਨੇ ਖਾਣ ਨੂੰ ਮੋਮੋਸ ਨਾਈਸ ਹਲਿਆਲਾ ਬਾਈ ਸਮਾਰ ਕੇ ਆ ਜਿਹੜਾ ਆਹ ਬੰਨਿਆ ਹੁੰਦਾ ਨਾ ਸਮਾਨਾ ਜਿਹੜਾ ਪਾਇਆ ਹੁੰਦਾ ਇਹ ਮੁੜਕਾ ਬੁੰਝਣ ਦੇ ਕੰਮ ਆਉਂਦਾ ਕਿਉਂਕਿ ਇੱਥੇ ਗਰਮੀ ਆ ਹਜੇ ਅਤੇ ਮੁੜਕਾ ਵਾਹਵਾ ਵਗਦਾ ਟੈਂਪਰੇਚਰ ਆਪਣੇ ਪੰਜਾਬ ਨਾਲ ਤਾਂ ਦੇਵ ਘੱਟ ਆ 22-23 ਆ ਹੁਣ ਹਾਂ ਪੰਜਾਬ 'ਚ ਦੁੱਗਣਾ ਹੋਇਆ ਪਿਆ ਹੁਣ ਚੱਕ ਲਾ ਬਾਈ ਬੋਤਲਾਂ ਸਿੱਕਮ ਦੇ ਵਿੱਚ ਪੈਟਰੋਲ ਆ 111 ਰੁਪਏ ਤੇ 40 ਪੈਸੇ ਹਾਂ ਇੱਕ ਹੋਰ ਸੁਰੰਗ ਬਣਾਈ ਜਾਂਦੇ ਇੱਥੋਂ ਦੀ ਜਿੰਨਾ ਚਿਰ ਸੁਰੰਗ ਨਹੀਂ ਉਨਾ ਚਿਰ ਆਹੀ ਰਹਿ ਆਹ ਗੱਡੀ ਜਾਂਦੀ ਸੀ ਮੂਹਰੇ ਦਾ ਵੀਲ ਕੱਪ ਜਿਹਾ ਖੁੱਲ੍ਹ ਕੇ ਤਾੜਦੇ ਨੇ ਵੱਜਿਆ ਵਿੱਚ ਚਲੋ ਸਰ ਸਿੱਕਮ ਦੇ ਵਿੱਚ ਬੋਤਲਾਂ 'ਤੇ ਪਾਬੰਦੀ ਲੱਗਣ ਤੋਂ ਬਾਅਦ ਨੌਜਵਾਨਾਂ ਕੋਲ ਜਿਹੜੀਆਂ 2-3 ਬੋਤਲਾਂ ਹੈ ਉਹ ਸਾਂਭ ਕੇ ਰੱਖੀਆਂ ਜਾਣਗੀਆਂ ਹਜੇ ਦੇਵ ਚੰਗਾ ਹੋ ਗਿਆ ਆਪਾਂ ਉਹ ਚੱਕ ਲਈਆਂ ਬਾਈ ਆਪਣੀਆਂ ਮਿਲਟਨ ਵਾਲੀਆਂ ਸਟੀਲ ਦੀਆਂ ਉਹ ਕੰਮ ਦੇਣੀਆਂ ਆਪਾਂ ਨੂੰ ਗਾਂ ਠੰਡ ਠੁੰਡ 'ਚ ਉਹ ਸੁਰੰਗ ਆ ਜਿਹੜੀ ਦੂਜੇ ਪਾਸੇ ਵੀਡੀਓ ਬਣਾਈ ਸੀਗੀ ਸਾਹਮਣੇ ਆਪਣਾ ਨਾਂ ਲਿਖਿਆ ਵਾ ਅੰਮ੍ਰਿਤ ਅੱਗੇ ਤਾਂ ਕੁਛ ਮਰਜ਼ੀ ਲਿਖਿਆ ਹੋਵੇ ਜਦੋਂ ਮੂਹਰੇ ਆਹੀ ਲਿਖਤਾ ਦੇਵ ਬਾਈ ਬਾਈ ਤੇਰਾ ਨਾਂ ਚੱਲਦਾ ਖਾਣਾ ਪੀਣਾ ਕੁਛ ਇੱਥੋਂ ਉਹ ਤਾਂ ਆਪਾਂ ਨੂੰ ਪੈਸੇ ਦੇਣੇ ਪੈਣਗੇ ਉੱਥੇ ਨਹੀਂ ਚੱਲਦਾ ਨਹੀਂ ਪਤਾ ਵੀ ਨਵੇਂ ਚੱਲਦਾ ਰਾਣੀ ਪੂਲ ਇੱਥੋਂ 13 ਕਿਲੋਮੀਟਰ ਰਹਿ ਗਿਆ ਦੇਵ 13 ਤੇ 10 ਅੱਗੇ 23 ਕਿਲੋਮੀਟਰ ਗੈਂਗਟੋਕ ਰਹਿ ਗਿਆ 12 ਵੱਜ ਗਏ ਆਪਾਂ ਮੌਜ ਨਾਲ ਪਹੁੰਚਾਂਗੇ ਅੱਜ ਬਾਈ ਕੋਈ ਚੱਕਰ ਨਹੀਂ ਜਦੋਂ ਇੰਜਨ ਤਕੜਾ ਵੀਰੇ ਲੋਹ ਚਲਾ ਲਈਦੀ ਆ ਗੱਡੀ ਵੈਲਕਮ ਟੂ ਸੰਗੋਖਲਾ ਵਾਰਡ ਆਪਣਾ ਗਾਉਂ ਆਪੇ ਬਣਾਉਂ ਅਤੇ ਸੋਹਣੇ ਪਹਾੜਾਂ ਦੇ ਵਿੱਚ ਪਹੁੰਚੇ ਹੋਏ ਹਾਂ ਹੁਣ ਆਪਾਂ ਹਰਿਆਲੀ ਵਾਲੇ ਪਹਾੜ ਆ ਹਜੇ ਅਤੇ ਇੱਧਰ ਪਿੰਡ ਆ ਪਿੰਡਾਂ ਨੂੰ ਜਾਂਦੀਆਂ ਸੜਕਾਂ ਕੋਈ ਸਾਂਗ ਕੋਈ ਕੀ ਕੋਈ ਕੀ ਅਤੇ ਬਲਦੇਵ ਗਿਆ ਪਾਣੀ ਲੈਣ ਕਿਉਂਕਿ ਪਾਣੀ ਇੱਥੇ ਬਾਹਲਾ ਪੀਤਾ ਜਾਂਦਾ ਗਰਮੀ ਆ 10-10 ਲੀਟਰ ਵਾਂਗੂ ਪਾਣੀ ਪੀਤਾ ਜਾਂਦਾ ਦਿਹਾੜੀ ਦਾ ਸਿੰਘਤਮ ਸਿੰਘਤਮ ਤੋਂ ਵਾਹਵਾ ਅੱਗੇ ਆ ਗਏ ਅਤੇ ਆਪਾਂ
पानी लिया एक घरों इतों दुकान तो क्योंकि पानी की तंगी इधर पानी की तंगी मतलब कि बोतल नहीं मिलता इस गलों चंगा भी है खैर हूँ तो लोगों ने गंद भी बहुत पाना होंगे पर असी तो भाई जिन्ना कि नाल बोतल वरतते हैं नालों नालों पानी सामभ दई दा तत्ता पानी 80 डिग्री टेंपरेचर ते गर्म पानी करके फिर विच पाओ 80 डिग्री ते आपां भाई 100 ते करांगे आ वे लिखिया होया 80 डिग्री ते तत्ता करके पानी दे विच फिर ये पाओ ये बलदेव पींदा कुछ हेल्थी हेल्थ कॉन्शियस नौजवान ते बाकी ओके रिपोर्ट टी बैग तां लिखा जिवें 10 किलो हुंदी विच टी बैग हुंदा तबीत जा की है इह ज्यादा तां कादे नाल आ पीता जाणा देवे इह कप फड़ा उरे अपने को दूजी बोतल पई है गर्म ही पा लेने मेरी बाहर ही पई है बोतल जिहड़ा सिक्किम भारत का दूजा छोटा सूबा है सब तो छोटा गोवा तो दूजे नंबर पर सिक्किम आउंदा सिक्किम के चार जिले होंदे पहला चार जिले भी सौखे जे आ नॉर्थ सिक्किम साउथ ईस्ट ते वैस्ट हुण इह दो जिले होर बन गए हुण सिक्किम के कुल 6 जिले आ ते सिक्किम दी अंतरराष्ट्रीय हद्दां एक पासे दे सज्जे पासे खब्बे पासे नेपाल लग जांदा सज्जे पासे भूटान लग जाता उत्ते इहदे चीन लग जाता तो जिहड़ी इहदी आबादी आ उह कह सकदे आ जिहड़ा गैंगटॉक तो सब तो वड्डा शहर आ ते राजधानी भी आ ते शहर भी सब तो वड्डा उही आ उत्थे सब तो वध वसों आ इहदी सिक्किम कुदरती खेती करके जाणिया जाता जिवें प्लास्टिक दीआं बोतलां है नहीं प्रदूषण बनता जमा सिक्किम दे विच सारी खेती दसदे जिहड़ी ऑर्गेनिक आ जदों किसे दे खेतां च जाण दा सबब बणिया आपां उत्थे भी गल्लां बातां करांगे बाकी जिहड़ा दार्जिलिंग वाला पासा रह जांदा उत्थे आपां बाद च जावांगे दार्जिलिंग वाले पासे चाह की खेती भी हुंदी है इत्थे क्योंकि मीह सोहणे पैंदे आ ते पहाड़ां दे उत्ते चाह की खेती वधिया हो जांदी आ क्योंकि चाह दे बागां नूं पानी खड़मा नहीं चाहीदा रड़मा पानी चाहीदा हुंदा हुण आपां वध रहे हां हौली हौली रानीपूल वल इत्थे आ चुल्हा चौंका सीगा खा पी लिया समान 1:30-2 दा टाइम हो गया 2 वाली चाह पी के हुण मुंडे अगले सफर ते रवाना होणगे ते इधर अपने भाई जी परने च थोड़ा परना थोड़ा खब्बा दीदा इथों भाई यार ट्रैफिक वाले ने पेर ते लगे पे आया पर किन्ने ते दसा दियो ते कोई जवाब देता नहीं तो दिगे छोटी चढ़ाई है वीरे चढ़ाई नहीं हैगी इह ये मोह ठीक है भाई मिलते हैं आपां गां जाके इंडिया दा लद्दाख दा कुछ खिता हिमाचल उत्तराखंड सिक्किम ते अरुणाचल प्रदेश का बहुता हिस्सा जिहड़ा कुछ हिस्सा वह चीन नाल लगता तो जिहड़े जिहड़े इलाके चीन नाल लगते आ उधर उधर बुद्ध धर्म का प्रभाव पूरा उधर उधर जिवें आ झंडे लगे हुए आ ये सारे कितने उधर वाधू मिलणगे ठीक आ सुनिया इहनू बुद्ध धर्म का फलैग मंत्र लिखे होंदे इन्हां नू ते इन्हां नू प्रोटैक्शन मंत्रा कहिंदे आ ਇਹੋ ਜਿਹੀ ਗੱਲਬਾਤ ਆ ਹੁਣ ਆਪਾਂ ਬੁੱਧ ਧਰਮ ਦੇ ਇਲਾਕੇ ਵੱਲ ਹੌਲੀ ਹੌਲੀ ਉੱਧਰ ਨੂੰ ਵਧੀ ਜਾਂਦੇ ਹਾਂ ਜਿਵੇਂ ਜਿਵੇਂ ਇੱਧਰ ਜਾਵਾਂਗੇ ਉਵੇਂ ਉਵੇਂ ਬੁੱਧ ਧਰਮ ਦਾ ਪ੍ਰਭਾਵ ਵਧੂਗਾ ਜ਼ੋਰ ਤਾਂ ਨਹੀਂ ਲੱਗਦਾ ਸਰ 15 ਮਿੰਟ ਸਮਾਂ ਦੇ ਦੇਣਾ 15 ਮਿੰਟ ਮੈਂ ਆਵਾਂ ਨਾ ਸਿੱਧੀਆਂ ਕਰਦਾ ਤਾਰਾਂਗੇ ਸਿੱਧੀਆਂ ਕਰਨੀਆਂ ਹੁਣੇ ਖੋਲਣੀਆਂ ਨਹੀਂ ਲੱਗਦਾ ਅਲਕਤ ਆਈ ਜਾਂਦੀ ਆ ਖੋਲ ਬਾਈ ਸਰ ਹੁਣੀ ਥੋੜਾ ਜਿਹਾ ਚੇਂਜਸ ਕਰ ਰਹੇ ਨੇ ਤਾਰਾਂ ਹਟਦੀਆਂ ਮੂਹਰਲੇ ਝੋਲੇ ਦੇ ਵਿੱਚ ਕੀ ਮਨ ਚੱਲ ਗਿਆ ਇਥੋਂ ਖਿੱਚੜੀ ਜਾਂਦੀ ਮੇਰੀ ਖਿੱਚ ਚੜਦੀ ਆ ਖੋਲ ਲਾ ਫਿਰ ਚਾਬੀ ਚਾਹੀਦੀ ਕਿ ਹਲਕੀ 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 ਆ ਤਿੰਨੇ ਖੋਲਨੇ ਆ ਖੋਲਣਾ ਆ ਖੋਲਣਾ ਆ ਖੋਲਣਾ ਇਹਦੇ ਵੇਚੀ ਕੱਢ ਕੇ ਹੁਣ ਸਿੱਕਮ ਆਪਦੇ ਰੰਗ ਦਿਖਾਉਣ ਲੱਗ ਗਿਆ ਜਿਵੇਂ ਜਿਵੇਂ ਗੈਂਗਟੌਕ ਵੱਲ ਜਾਈ ਜਾਂਦੇ ਆ ਉਵੇਂ ਉਵੇਂ ਸੋਹਣਾ ਹੁੰਦਾ ਜਾਂਦਾ ਮਾਹੌਲ ਬਹੁਤ ਸੋਹਣਾ ਨਜ਼ਾਰਾ ਇਥੋਂ ਦਾ ਪਰ ਗੈਂਗਟੌਕ ਉੱਚੀ ਥਾਂ 'ਤੇ ਵਸਾ ਲਿਆ ਇਹਨਾਂ ਨੇ ਜ਼ੋਰ ਲਵਾਉਣਗੇ ਆਪਣਾ ਇੱਥੋਂ ਕਮਾਲ ਦਾ ਸੀਨ ਵੱਜਦਾ ਥੱਲੇ ਪੌੜੀਦਾਰ ਖੇਤ ਆ ਮੱਕੀ ਬੀਜੀ ਹੋਈ ਆ ਅਤੇ ਸਾਹਮਣੇ ਸੋਹਣੇ ਪਹਾੜ
ਪਹਾੜ ਤਾਂ ਸੋਹਣੇ ਆ ਪਰ ਕਰਿਆ ਕੀ ਜਾਵੇ ਇੱਥੇ ਚੜ੍ਹਾਈਆਂ ਐਂ ਪੈਣਗੀਆਂ ਹੁਣ ਉਹ ਟੱਕ ਚੜ੍ਹਨਾ ਫਿਰ ਉਦੋਂ ਅਗਲਾ ਟੱਕ ਚੜ੍ਹਨਾ ਚੜ੍ਹਾ ਚੜ੍ਹਾਈ ਕਰਕੇ ਫਿਰ ਆਪਾਂ ਪਹੁੰਚਾਂਗੇ ਗੈਂਗਟੋਕ ਅਤੇ ਸਾਹਮਣੇ ਮਹਿਕਮਾ ਖੜ੍ਹਾ ਅਤੇ ਮਹਿਕਮਾ ਕੱਟੀ ਜਾਂਦਾ ਚਲਾਣ ਚਲੋ ਆਪਣੇ ਕੋਲ ਸੰਦਾ ਹੀ ਹੋਰ ਆਪਾਂ ਨੂੰ ਇਹਨਾਂ ਗੱਲਾਂ 'ਚ ਪੈਣ ਦੀ ਲੋੜ ਹੀ ਨਹੀਂ ਗੈਂਗਟੋਕ 22 ਅਤੇ ਰਾਣੀਪੁਰ ਰਹਿ ਗਿਆ 10 ਕਿਲੋਮੀਟਰ ਅਤੇ ਨਾਥਲਾ 74 ਇਹ ਆਪਾਂ ਬਾਅਦ 'ਚ ਪੜਾਂਗੇ ਕਿਉਂਕਿ ਇਹਦੇ ਵੱਲ ਹਜੇ ਆਪਾਂ 2-3 ਦਿਨ ਠਹਿਰ ਕੇ ਜਾਵਾਂਗੇ ਅਤੇ ਉੱਧਰ ਸਾਰਾ ਹੁਣਾਂ ਦਾ ਪੂਰਾ ਡਾਟ ਪਈ ਜਾਂਦਾ ਕਈ ਬਾਈ ਵਰਗੇ ਕਹਿੰਦੇ ਹੁੰਦੇ ਆ ਮੈਸੇਜ ਭੇਜਦੇ ਸਾਡੇ ਗੋਡੇ ਦੁਖਦੇ ਆ ਸਾਈਕਲ ਚਲਾਉਣ ਵੇਲੇ ਜਦੋਂ ਬਾਹਲਾ ਜ਼ੋਰ ਲੱਗੇ ਬਾਈ ਉਦੋਂ ਗੇਅਰ ਛੂਟਾ ਕਰ ਲਈਏ ਪੈਡਲਿੰਗ ਵਧਾ ਲਈਏ ਫਿਰ ਸੂਤਰਿਆਂ ਦਾ ਕੰਮ ਜਿਵੇਂ ਹੁਣ ਉਹਦੀ ਪੈਡਲਿੰਗ ਵਧੀ ਹੋਈ ਆ ਸਾਈਕਲ ਘੱਟ ਤੋਰਦਾ ਅਤੇ ਪੈਡਲ ਵੱਧ ਮਾਰਦਾ ਹਾਂਜੀ ਦੇਵ ਪੀ ਜਾਂਦਾ ਲੱਸੀ ਬਾਈ ਲੱਸੀ ਆ ਇਹ ਕਿਵੇਂ ਆ ਇੱਕ ਨੰਬਰ ਆ ਖੱਟੀ ਆ ਕਿ ਮਿੱਠੀ ਆ ਕੀ ਆ ਇਹ ਆ ਰੱਖਿਆ ਵਾ ਸਿੱਕਮ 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 ਦੀ ਰੰਬ ਆ ਸਿੱਕਮ ਦੀ ਰੰਬ ਆ ਇਹ ਰੰਬ ਅੱਛਾ ਪਲਾਸਟਿਕ ਬੈਨ ਆ ਤੇ ਰੰਮ ਵਾਲੀਆਂ ਬੋਤਲਾਂ ਦੇ ਵਿੱਚ ਲੱਸੀ ਪਾ ਕੇ ਰੱਖਦੇ ਆ ਇਹ ਕਿਤਨੇ ਕੀ ਹੈ ਛੱਲੀ 30 ਕਾ ਹੈ ਇਹ ਠੰਡਾ ਹੈ ਥੋੜਾ ਤੱਤਾ ਗਰਮ ਹੈ ਥੋੜਾ ਹਾਂ ਦੇ ਦਿਓ ਇੱਕ ਇਹ ਛੱਲੀ ਸਿੱਕਮ ਕੇ ਖੇਤੋਂ ਕੀ ਹੈ ਯਹਾਂ ਕੇ ਸਿੱਕਮ ਕੇ ਖੇਤੋਂ ਕੀ ਹੈ ਜੇ ਨਹੀਂ ਅੱਛਾ ਤੋ ਇਹ ਛੱਲੀ ਕਹਾਂ ਸੇ ਲਾਤੇ ਹੋ ਨੇਪਾਲ ਸੇ ਅੱਛਾ ਨੇਪਾਲ ਨਾਲ ਇਹਨਾਂ ਦਾ ਚੱਲਦਾ ਹੋਊਗਾ ਦੇਵ ਸਮਾਨ ਦਾ ਹਨਾ ਕਿਉਂਕਿ ਨੇਪਾਲ ਦੀ ਹੱਦ ਲੱਗਦੀ ਉੱਧਰ ਉੱਧਰ ਹੀ ਸਮਾਨ ਲਿਆਉਂਦੇ ਅੱਜ ਆਪਾਂ ਇੰਟਰਨੈਸ਼ਨਲ ਛੱਲੀ ਖਾਣ ਲੱਗੇ ਹਾਂ ਹਾਂਜੀ ਹਾਂਜੀ ਨਿੰਬੂ ਤਾਂ ਲਾ ਦਿਓ ਜ਼ਰੂਰ ਨਿੰਬੂ ਇੱਧਰ ਵੀ ਮਹਿੰਗਾ ਹੋ ਗਿਆ ਹੈ ਪੰਜਾਬ ਮੇ ਵੀ ਬਹੁਤ ਮਹਿੰਗਾ ਹੋ ਗਿਆ ਜੀ ਇਹ ਵੀ ਇਸ ਕੀ ਪੈਦਾਵਾਰ ਘੱਟ ਘੱਟ ਹੋ ਗਈ ਸੀ ਇਸ ਲਈ ਜੇ ਮਹਿੰਗਾ ਹੋ ਗਿਆ ਥੈਂਕ ਯੂ ਹਾਂ ਬੈਠ ਕੇ ਖਾਏਂਗੇ ਇੱਧਰੋਂ ਆਉਣ ਵਾਲੇ ਸੰਦਾਂ ਦੇ ਵੀ ਲਾਰੇ ਨਹੀਂ ਜੁੜਦੇ ਆ ਜਿੰਨੀਆਂ ਪੀਲੀਆਂ ਪਲੇਟਾਂ ਸਾਰੀਆਂ ਟੈਕਸੀਆਂ ਅਤੇ ਸਾਰੀਆਂ ਟੈਕਸੀਆਂ ਗੈਂਗਟੋਕ ਨੂੰ ਅਤੇ ਤਾਂ ਨੂੰ ਜਾਂਦਾ ਚੱਲਦੀਆਂ ਸਾਰੀਆਂ ਚੱਲਦੀਆਂ ਨੇ ਇਹ ਸਿਲੀਗੁੜੀ ਤੋਂ ਜਲਪਾਈਗੁੜੀ ਤੋਂ ਸਾਹਮਣੇ ਲੱਗੇ ਮੀਲ ਪੱਥਰ ਮੁਤਾਬਕ ਗੈਂਗਟੋਕ 16 ਅਤੇ ਰਾਣੀਪੁਰ 5 ਕਿਲੋਮੀਟਰ ਬਾਕੀ ਆ ਗੱਲ ਇਹ ਆ ਵੀ ਚੜ੍ਹਾਈ ਤਾਂ ਜਮ੍ਹਾਂ ਖੜਵੀਂ ਅੱਜ ਤਾਂ ਕਰਕੇ ਪੂਰਾ ਡਾਟ ਪੈਣ ਵਾਲਾ ਕੰਮ ਹੈ ਕਿਉਂ ਬਾਈ ਝੱਗੇ ਦੇ ਮਗਰ ਨੌਜਵਾਨ ਦੇ ਆਹ ਗਾਰਾ ਕਿਉਂਕਿ ਇਹ ਮੱਡ ਗਾਰਡ ਅਸੀਂ ਲਾਉਂਦੇ ਨਹੀਂ ਹੁੰਦੇ ਮੱਡ ਗਾਰਡ ਵਿੱਚ ਚੜ੍ਹਦੇ ਆ ਡਿੱਕਾ ਬਾਹਲਾ ਲੱਗਦਾ ਉਹਨਾਂ ਚੀਜ਼ਾਂ ਦਾ ਅਤੇ ਹੁਣ ਆਪਾਂ ਰਾਣੀਪੁਰ ਪਹੁੰਚਣ ਵਾਲੇ ਹਾਂ ਚਲੋ ਸਰ ਕਿਵੇਂ ਆ ਐ ਨਹੀਂ ਗੈਂਗਟੋਕ ਜਾਇਆ ਜਾਣਾ ਗੈਂਗਟੋਕ ਰਾਜਧਾਨੀ ਅਕਸਰ ਹੁਣ ਆਪਾਂ ਪਹੁੰਚ ਗਏ ਰਾਣੀਪੁਰ ਇਹ ਆ ਸ਼ਹਿਰ ਰਾਣੀਪੁਰ ਇੱਥੋਂ ਗੈਂਗਟੋਕ ਰਹਿ ਗਿਆ ਹੁਣ 13 ਕਿਲੋਮੀਟਰ ਦੂਰ ਅਤੇ 3:30 ਦਾ ਸਮਾਂ ਹੋ ਗਿਆ ਆਪ ਗਏ ਹੋ ਕਵੀ ਪੰਜਾਬ ਅੰਮ੍ਰਿਤਸਰ ਗਏ ਹੋ ਠੀਕ ਆ ਬਾਈ ਕਹਿੰਦਾ ਅੰਮ੍ਰਿਤਸਰ ਗਿਆ ਮੈਂ ਆਪਾਂ ਰਾਣੀਪੁਰ ਬੈਠੇ ਹਾਂ ਇੱਥੇ ਪਾਣੀ ਲੈਣਾ ਸੀ ਅਤੇ ਪਾਣੀ ਕਹਿੰਦੇ ਵੀ ਤੁਹਾਨੂੰ ਆਹ ਬੋਤਲਾਂ ਦੇਵਾਂਗੇ ਇਹ ਬੋਤਲ ਕਹਿੰਦੇ ਜੇ ਸਾਨੂੰ ਹੁਣੇ ਵਿਹਲੀ ਕਰ ਦੋਗੇ ਤਾਂ ਪਾਣੀ 20 ਰੁਪਈਆਂ ਦਾ ਜੇ ਬੋਤਲ ਨਾਲ ਲੈ ਕੇ ਜਾਣੀ ਹੈ ਫਿਰ 40 ਰੁਪਈਏ ਇਹ ਬਣੀ ਵੀ ਇੱਥੇ ਹੀ ਆ ਉਹ ਲਿਖਿਆ ਵਾ ਡਿਸਟ੍ਰਿਕਟ ਗੈਂਗਟੋਕ ਸਿੱਕਮ ਇੱਥੇ ਪਾਣੀ ਇਹ ਪੈਕ ਹੁੰਦਾ 1.5 ਲੀਟਰ ਪਾਣੀ ਦਿੰਦੇ ਆ ਬੀਹਾਂ ਦਾ ਇਹ ਅਤੇ ਆਪਦੇ ਕੋਲ ਆਪਣੀਆਂ ਬੋਤਲਾਂ ਸਹੀਆਂ ਬੋਤਲਾਂ ਸਾਂਭ ਕੇ ਰੱਖਾਂਗੇ ਇਹ ਪਲਾਸਟਿਕ ਵਾਲੀਆਂ ਇਹਨਾਂ 'ਚ ਪਾਣੀ ਪਾ ਲਿਆ ਅਤੇ ਆਪਾਂ ਆਹ ਰੱਖਤੀ ਅਗਲੀ ਗੱਲ ਇਹ ਵੀ 5-5 ਲੀਟਰ ਵਾਲੀਆਂ ਪਲਾਸਟਿਕ ਦੀਆਂ ਹੈਗੀਆਂ ਜੇ 5 ਲੀਟਰ ਲੈਣਾ ਤਾਂ ਉਹ ਦਿੰਦੇ ਆ ਪਰ 5 ਲੀਟਰ ਆਪਣੇ ਚੱਕਣ ਦੇ ਹਿਸਾਬ 'ਚ ਨਹੀਂ ਆਉਂਦਾ ਕਿਉਂਕਿ ਸਾਈਕਲ 'ਤੇ ਬੰਨਣਾ ਕਰਨਾ ਇਹਨੂੰ ਔਖਾ ਹੋ ਜਾਂਦਾ ਬਾਕੀ ਸਾਨੂੰ ਪਾਣੀ ਦੀ 2 ਕੁ ਲੀਟਰ ਦੀ ਲੋੜ ਆ ਹੈਨਾ ਬਾਈ ਫਿਰ ਆਪਾਂ ਚਾਰ ਲਈਏ ਹਾਂ ਨਿੱਕੀਆਂ ਬੋਤਲਾਂ ਤਾਂ ਭੁਲੇਖਾ ਖਾ ਗਏ 5 ਲੀਟਰ ਵਾਲੀ ਚੱਲ ਹੁਣ ਲੈ ਲਈ ਬਸ ਪਾਣੀ ਆਪਾਂ ਨੂੰ 40 ਰੁਪਏ ਲੀਟਰ ਪੈ ਗਿਆ 40 ਰੁਪਏ ਲੀਟਰ ਪੈ ਗਿਆ ਹਾਂ ਚਲੋ 20 ਰੁਪਏ ਪੈਣਾ ਚਲੋ
ਵੈਸੇ ਲੈਣੀ ਸੀ ਹਨਾ ਆਪਾਂ ਉਹ ਗਲਤੀ ਕਰ ਗਏ ਚਲ ਠੀਕ ਆ ਕੋਈ ਨਾ ਹੁਣ ਸੌਦਾ ਵੱਜ ਹੀ ਗਿਆ ਜਦੋਂ ਹਾਂ ਉੱਪਰ ਹੀ ਜਾਏਂਗੇ ਆਹ ਰਾਣੀ ਪੂਲ ਦਾ ਇੱਕ ਚੌਂਕ ਆ ਤਿੰਨ ਕੂਣੀ ਬਣਦੀ ਹੈ ਇੱਥੇ ਅਤੇ ਇੱਥੇ ਇਹਨਾਂ ਨੇ ਦੱਸਿਆ ਵੀ ਗੈਂਗਟੋਕ ਨੂੰ ਆਹ ਰਾਹ ਮੁੜਦਾ ਉਹ ਮੁਲਾਜ਼ਮ ਖੜ੍ਹੇ ਆ ਗੈਂਗਟੋਕ ਇੱਥੋਂ 12 ਕਿਲੋਮੀਟਰ ਲਿਖਿਆ ਹੋਇਆ ਰਾਣੀ ਪੂਲ ਦੇ ਚੌਂਕ ਦੇ ਉੱਤੇ ਦਰਖਤ ਦੇ ਉੱਤੇ ਭਗਵਾਨ ਸ਼ਿਵਜੀ ਹੋਣਾ ਦੀ ਬਣਾਈ ਹੋਈ ਆ ਤਸਵੀਰ ਚਿੱਤਰਕਾਰੀ ਕੀਤੀ ਹੋਈ ਆ ਬਹੁਤ ਸ਼ਾਨਦਾਰ ਅਤੇ ਇੱਥੇ ਚੁੱਲ੍ਹਾ ਡਾਹ ਕੇ ਆਪਦਾ ਸੂਪ ਬਣਾ ਲਿਆ ਹੁਣ ਇਹ ਪੀਵਾਂਗੇ ਫਿਰ ਗੈਂਗਟੋਕ ਵੱਲ ਜਾਵਾਂਗੇ ਉਸਤਾਦ ਕਿਵੇਂ ਬਣਿਆ ਮਾਹੌਲ ਜ਼ੁਲਮ ਹੋ ਗਿਆ ਨਾ ਅਸੀਂ ਪਨੀਰ ਲਿਆ ਸੀ ਬਾਜ਼ਾਰੋਂ ਕੱਟਿਆ ਕਟਾਇਆ ਪਨੀਰ ਮਿਲ ਜਾਂਦਾ ਇੱਧਰ ਉਹ ਵਿੱਚ ਪਾਇਆ ਅਤੇ ਕਿਆ ਬਾਤਾਂ ਹੀ ਆ ਕੰਮ ਜਮਾਂ ਬਹੁਤ ਨਜ਼ਾਰੇਦਾਰ ਬਣਿਆ ਗੈਂਗਟੋਕ ਤੋਂ ਅੱਗੇ ਗੈਂਗਟੋਕ ਰਾਣੀ ਪੂਲ ਤੋਂ ਅੱਗੇ ਕੈਲੜਾ ਕੰਮ ਆ ਪੂਰਾ ਚੜ੍ਹਾਈ ਵਾਲਾ ਹੁਣ ਆਪਾਂ ਸ਼ਹਿਰ ਤੋਂ ਲਗਭਗ ਬਾਹਰ ਆ ਗਏ ਹਰਿਆਲੀ ਤਿਉਂ ਤਿਉਂ ਵਧੀ ਜਾਂਦੀ ਆ ਜਿਉਂ ਜਿਉਂ ਆਪਾਂ ਤਾਂ ਨੂੰ ਚੜ੍ਹੀ ਜਾਂਦੇ ਹਾਂ ਇੱਥੇ ਆਹ ਲੈਵਲ ਆ ਚੜ੍ਹਾਈ ਦਾ 2 ਕਿਲੋਮੀਟਰ ਆਏ ਹਾਂ ਰਾਣੀ ਪੂਲ ਤੋਂ ਚੜ੍ਹਾਈ ਪੂਰੀ ਐਨ ਖੜਵੀਂ ਆ ਪੌੜੀ ਲੱਗੀ ਹੋਈ ਆ ਸਮਝੋ ਸਾਹਮਣੇ ਪਹਾੜ ਦੀ ਚੋਟੀ 'ਤੇ ਦਿਸਦਾ ਸ਼ਹਿਰ ਗੈਂਗਟੋਕ ਆ ਅਤੇ ਗੈਂਗਟੋਕ ਇੱਥੋਂ 9 ਕਿਲੋਮੀਟਰ ਆ ਚੜ੍ਹਾਈ ਕਰੜੀ ਆ ਪੂਰੀ ਹਜੇ ਰਹਿੰਦਾ ਵਾਟ ਵਾਹਵਾ ਰਹਿੰਦੀ ਆ 9 ਕਿਲੋਮੀਟਰ ਪਹਾੜਾਂ ਦੇ ਵਿੱਚ ਬਹੁਤ ਬਣ ਜਾਂਦੀ ਆ ਇਹ ਆ ਗੈਂਗਟੋਕ ਰਾਜਧਾਨੀ ਸਿੱਕਮ ਦੀ ਸਿੱਕਮ ਦਾ ਸਭ ਤੋਂ ਵੱਡਾ ਸ਼ਹਿਰ ਹੁਣ ਆਪਾਂ ਇੱਥੇ ਜੀ ਖੜ੍ਹੇ ਹਾਂ ਬਸ ਇੱਥੇ ਜੀ ਹਾਂ ਵੱਡਾ ਗੈਂਗਟੋਕ ਤੋਂ 5-6 ਕਿਲੋਮੀਟਰ ਪਿੱਛੇ ਖੜ੍ਹੇ ਹਾਂ ਹਜੇ ਚੜ੍ਹਾਈ ਪੂਰੀ ਕਰੜੀ ਆ ਕਿਉਂਕਿ ਜਦੋਂ ਤਾਂ ਰਾਣੀ ਪੋਲ ਤੋਂ ਤੁਰੇ ਹਾਂ ਚੜ੍ਹਾਈ ਪੂਰੀ ਤਿੱਖੀ ਹੈ ਇੱਥੋਂ ਦੀ ਅਤੇ ਆਹ ਜਿਹੜਾ ਇਲਾਕਾ ਸਿੱਕਮ ਮਣੀਪਾਲ ਯੂਨੀਵਰਸਿਟੀ ਵਾਲਾ ਇਲਾਕਾ ਜਾ ਇਹ ਗੈਂਗਟੋਕ ਤੋਂ ਪਹਿਲਾਂ ਅਤੇ ਇੱਥੋਂ ਦਾ ਹੁਣ ਤਾਪਮਾਨ ਹੈਗਾ 22 ਡਿਗਰੀ ਸੈਲਸੀਅਸ ਜਿਵੇਂ ਜਿਵੇਂ ਆਪਾਂ ਉਚਾਈ ਵੱਲ ਜਾਂਦੇ ਹਾਂ ਹਾਈ ਅਲਟੀਟਿਊਡ 'ਤੇ ਤਿਉਂ ਤਿਉਂ ਠੰਡ ਵਧੀ ਜਾਂਦੀ ਆ ਸਾਡੇ ਕੱਪੜੇ ਗਿੱਲੇ ਹੋਏ ਪਏ ਮੁੜਕੇ ਨਾਲ ਤਾਂ ਕਰਕੇ ਥੋੜ੍ਹਾ ਜਿਹਾ ਪਾਲਾ ਲੱਗਦਾ ਹੁਣ ਪਹੁੰਚਦੇ ਹਾਂ ਗੈਂਗਟੋਕ ਦੇਖਦੇ ਹਾਂ ਕੀ ਬਣਦਾ ਜੁੜਦਾ ਚੱਲੀਏ ਦੇਵ ਹੁਣ ਆਪਾਂ ਖੜ੍ਹੇ ਹਾਂ ਸਿੱਕਮ ਮਣੀਪਾਲ ਯੂਨੀਵਰਸਿਟੀ ਦੇ ਗੇਟ 'ਤੇ ਸਿੱਕਮ ਮਣੀਪਾਲ ਯੂਨੀਵਰਸਿਟੀ ਬਹੁਤ ਮਸ਼ਹੂਰ ਆ ਆਪਣੇ ਬਹੁਤੇ ਲੋਕਾਂ ਨੇ ਦੇਖੀ ਤਾਂ ਹੈ ਨਹੀਂ ਪਰ ਬਹੁਤਿਆਂ ਨੇ ਆਪਣੇ ਪੜ੍ਹੇ ਆ ਇੱਥੋਂ ਕਾਗਜ਼ਾਂ ਦੇ ਵਿੱਚ ਬਾਤੀ ਗੱਲ ਕਰਨ ਦੀ ਲੋੜ ਨਹੀਂ ਹੁਣ ਆਪਾਂ ਗੈਂਗਟੋਕ ਪਹੁੰਚ ਗਏ ਗੈਂਗਟੋਕ ਦੇ ਬਾਅਦ ਨੇੜੇ ਤੇੜੇ ਜੇ ਹਾਂ ਹੁਣ ਆਪਾਂ ਗੈਂਗਟੋਕ ਦੇ ਲਗਭਗ ਬਾਰਜੇ 'ਚ ਖੜ੍ਹੇ ਹਾਂ ਜਿਵੇਂ ਆਪਾਂ ਬਠਿੰਡੇ TV ਟਾਵਰ ਕੋਲ ਜਾ ਕੇ ਕਹਿ ਦਈਏ ਬਠਿੰਡੇ ਪਹੁੰਚ ਗਏ ਪਰ ਮਾਲ ਰੋਡ ਦੂਰ ਹੁੰਦੀ ਆ ਉਸੇ ਤਰ੍ਹਾਂ ਜਿਹੜਾ ਇਹਦਾ ਮੁੱਖ ਬਾਜ਼ਾਰ ਆ ਜਿਹੜੀ ਮੁੱਖ ਰੋਡ ਆ ਉਹ ਉੱਥੋਂ 2-3 ਕਿਲੋਮੀਟਰ ਦੂਰ ਆ ਪਰ ਹੁਣ ਆਪਾਂ ਗੈਂਗਟੋਕ ਪਹੁੰਚ ਗਏ ਅਤੇ ਪਹਾੜ ਦੀ ਚੋਟੀ 'ਤੇ ਵਸਿਆ ਹੋਇਆ ਪੂਰਾ ਹੁਣ ਜਾ ਕੇ ਠਾਹ ਕਰਦੇ ਹਾਂ ਕਿਸੇ ਪਾਸੇ ਟਾਈਮ ਕਿੰਨਾ ਹੋ ਗਿਆ ਬਲਦੇਵ 6 ਵੱਜ ਗਏ ਹੈ ਨਾ ਚੜ੍ਹਾਈ ਵਾਲੀ ਪੂਰਾ 6 ਵੱਜ ਗਏ ਆਥਣ ਦਾ ਸਮਾਂ ਹੋ ਗਿਆ ਗੈਂਗਟੋਕ ਵੜਦਿਆਂ ਪਹਿਲਾਂ ਤਾਂ ਆਹ ਟੱਕਰੇ ਆ ਲੱਤਾਂ ਦੇ ਵੱਜਦੀ ਹੋ ਕੇ ਲੰਘ ਗਏ 2 ਵਾਰੀ ਵਾਹਵਾ ਦੰਦੀ ਨਹੀਂ ਵੱਢੀ ਇਹਨਾਂ ਨੇ ਅਤੇ ਗੈਂਗਟੋਕ ਆ ਸਾਰਾ ਇਹ ਖਾਸਾ ਵੱਡਾ ਸ਼ਹਿਰ ਆ ਇਹ ਹੁਣ ਠਾਰ ਲੱਭਦੇ ਹਾਂ ਇੱਥੇ ਰੈਂਕਪੋ ਤੋਂ ਚੱਲ ਕੇ ਅੱਜ ਆਪਾਂ ਗੈਂਗਟੋਕ ਪਹੁੰਚ ਗਏ 40 ਕਿਲੋਮੀਟਰ ਵਾਟ ਸੀ ਅਤੇ 40 ਦੀ 40 ਸਿੱਧੀ ਖੜਵੀ ਚੜ੍ਹਾਈ ਆ ਗੈਂਗਟੋਕ ਰਾਜਧਾਨੀ ਪਹੁੰਚੇ ਆਪਾਂ ਸਿੱਕਮ ਦੀ ਅੱਜ ਅਤੇ 1-2 ਦਿਨ ਗੈਂਗਟੋਕ ਦੇਖਾਂਗੇ ਉਦੋਂ ਬਾਅਦ ਅਗਲੀਆਂ ਵਿਆਹਤਬੰਦੀਆਂ ਅਗਲੇ ਸਫ਼ਰ ਆ ਜਿਹੜੇ ਆਪਾਂ ਨਾਥੂਲਾ ਵੱਲ ਵੀ ਜਾਣਾ ਜਾਂ ਗੁਡਾਂਗਮਾਰ ਲੇਕ ਵੱਲ ਜਾਣਾ ਉਹਨਾਂ ਦੇ ਥੋੜ੍ਹੇ ਜਿਹੇ ਜਗਣ ਜੇ ਵਾਲੇ ਚੱਕਰ ਆ ਕਿਉਂਕਿ ਪਰਮਿਟ ਲੈਣੇ ਆ ਅਤੇ ਇੱਕ ਬਾਈ ਇੱਥੇ ਮਿਲਿਆ ਸੀਗਾ ਇੱਕ ਉਹਨੇ ਹੋਰ ਗੱਲ ਦੱਸੀ ਸੀਗੀ ਵੀ ਕਹਿੰਦਾ ਵੀ ਸਾਈਕਲਾਂ ਨੂੰ ਸ਼ਾਇਦ ਸਪੋਰਟ ਵਹੀਕਲ ਇਹ ਜ਼ਰੂਰੀ ਕਰਦੇ ਆ ਇੱਥੋਂ ਵਾਲੇ ਇਹ ਗੱਲਾਂ ਬਾਤਾਂ ਹੁਣ ਬਾਅਦ 'ਚ ਪਤਾ ਲੱਗਣਗੀਆਂ ਜਦੋਂ ਆਪ ਪਤਾ ਲਵਾਂਗੇ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਬਾਈ ਨਵੇਂ ਵਲੌਗ ਦੇ ਨਾਲ ਨਵੀਂ ਵੀਡੀਓ ਦੇ ਨਾਲ ਗੈਂਗਟੋਕ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਦਾ ਮੁੱਖ ਸੜਕ ਆ ਜਿਹੜੀ MG ਰੋਡ ਆ ਉਹ ਇੱਥੋਂ 2 ਕਿਲੋਮੀਟਰ ਦੂਰ ਆ ਕੱਲ੍ਹ ਨੂੰ ਆਪਾਂ ਉਹ ਥਾਵਾਂ ਦੇਖਾਂਗੇ ਸਾਰੀਆਂ ਮਿਲਦੇ ਹਾਂ ਆਪਾਂ ਬਾਈ ਜੀ ਕੱਲ੍ਹ ਨੂੰ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ